ਹਰ ਸਾਲ 2000 ਨਵੇਂ ਲੋਕ ਸਭ ਤੋਂ ਪਹਿਲੀ ਵਾਰ ਇੰਟਰਨੈਟ ਨੂੰ ਵਰਤਦੇ ਨੇ। ਇੱਕ ਇਨਸਾਨ ਆਪਣੀ ਜ਼ਿੰਦਗੀ ਦੇ 5 ਸਾਲ ਖਾਣਾ ਖਾਣ ਦੇ ਵਿੱਚ ਕੱਢ ਦਿੰਦਾ ਹੈ। ਜੇਕਰ ਤੁਸੀਂ ਆਪਣੀ ਪਲਕਾਂ ਨੂੰ ਝਮਕਾਏ ਬਿਨਾਂ 10 ਮਿੰਟ ਤੱਕ ਲਗਾਤਾਰ ਆਪਣੀਆਂ ਅੱਖਾਂ ਨੂੰ ਖੁੱਲੀਆਂ ਰੱਖਦੇ ਹੋ ਤਾਂ ਤੁਹਾਡੀਆਂ ਅੱਖਾਂ ਖੁਸ਼ਕ ਹੋ ਜਾਣਗੀਆਂ। ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਵੀ ਸਭ ਤੋਂ ਜ਼ਿਆਦਾ ਚੋਰੀ ਕੀਤੀ ਜਾਣ ਵਾਲੀ ਕਿਤਾਬ ਹੈ। ਜੇਕਰ ਗੰਡੋਏ ਨੂੰ ਵਿਚਾਲੇ ਤੋਂ ਕੱਟ ਦਿੱਤਾ ਜਾਵੇ ਤਾਂ ਇਸ ਚੀਜ਼ ਦੀ ਬਹੁਤ ਸੰਭਾਵਨਾ ਹੈ ਕਿ ਉਹ ਦੋਨੇ ਅਲੱਗ-ਅਲੱਗ ਤਰ੍ਹਾਂ ਦੇ ਗੰਡੋਏ ਬਣ ਜਾਣਗੇ। ਜੇਕਰ ਕੋਈ ਗੋਲਡ ਫਿਸ਼ ਨੂੰ ਹਨੇਰੇ ਕਮਰੇ ਦੇ ਵਿੱਚ ਰੱਖ ਦੇਵੇਗਾ ਤਾਂ ਉਸ ਗੋਲਡ ਫਿਸ਼ ਦਾ ਰੰਗ ਹੌਲੀ-ਹੌਲੀ ਚਿੱਟਾ ਹੋਣਾ ਸ਼ੁਰੂ ਹੋ ਜਾਵੇਗਾ। ਇੱਕ ਸਿੱਕੇ ਨੂੰ ਜਦੋਂ ਆਪਾਂ ਪਾਣੀ ਦੇ ਵਿੱਚ ਸਿੱਟਦੇ ਹਾਂ ਤਾਂ ਉਹ ਲਗਭਗ 3 ਸੈਕਿੰਡ ਤੱਕ ਆਵਾਜ਼ ਕਰਦਾ ਹੈ। ਤੁਹਾਡੀ ਚਮੜੀ ਦੇ ਉੱਪਰ ਹਰ ਸਮੇਂ 1.5 ਕਰੋੜ ਬੈਕਟੀਰੀਆ ਮੌਜੂਦ ਹੁੰਦੇ ਨੇ। ਤੁਸੀਂ ਛਿੱਕ ਮਾਰਦੇ ਸਮੇਂ ਆਪਣੀਆਂ ਅੱਖਾਂ ਨੂੰ ਖੁੱਲੀਆਂ ਨਹੀਂ ਰੱਖ ਸਕਦੇ। ਜੇਕਰ ਤੁਸੀਂ ਕਿਸੇ ਗਾਂ ਦਾ ਨਾਮ ਰੱਖਦੇ ਹੋ ਤੇ ਜਦੋਂ ਤੁਸੀਂ ਉਸ ਦਾ ਦੁੱਧ ਚੋਂਦੇ ਹੋ ਤਾਂ ਉਸ ਨਾਮ ਨੂੰ ਤੁਸੀਂ ਬਾਰ-ਬਾਰ ਲੈਂਦੇ ਹੋ ਤਾਂ ਇਸ ਦੇ ਨਾਲ ਗਾਂ ਦੁੱਧ ਜ਼ਿਆਦਾ ਦਿੰਦੀ ਹੈ।